ਹੁਣ ਕਬੀਰ ਨੇ ਜਾਣੀ ਹੈ ਰਾਜਾ ਰਾਮ ਕੀ ਕਹਾਣੀ, ਕਹਿੰਦਾ ਜਾਣੀ ਜਾਣੀ ਰੇ ਰਾਜਾ ਰਾਮ ਕੀ ਕਹਾਣੀ। ਉਹ ਤੋਂ ਪਹਿਲਾਂ ਵੀ ਕਬੀਰ ਕਹਿ ਰਿਹਾ ਇੱਕ ਗੱਲ, ਓਂਕਾਰ ਆਦ ਮੈਂ ਜਾਨਾ। ਓਂਕਾਰ ਆਦ ਕੀ ਹੈ? ਮੈਂ ਜਾਣ ਲਿਆ। ਦਾਅਵੇ ਨਾ ਕਹਿੰਦਾ। ਅੱਜ ਕਿਸੇ ਨੇ ਕਿਹਾ ਵੀ ਦੱਸ ਕੀ ਹੈ, ਪੁੱਛਦਾ ਕੋਈ ਵੀ ਦੱਸ ਕੀ ਹੈ। ਪਤਾ ਲੱਗ ਗਿਆ ਵੀ ਇਹਨੇ ਜਾਣ ਲਿਆ। ਉਹ ਕਹਿੰਦੇ ਵੀ ਇਹ ਹੁਣ ਗਾਹਾਂ ਨਾ ਗੱਲ ਕਰਿਓ, ਲੋਕਾਂ ਨੂੰ ਨਾ ਪਤਾ ਲੱਗ ਜਾਏ ਵੀ ਇਹਨੇ ਜਾਣ ਲਿਆ। ਓਂਕਾਰ ਆਦਿ ਕੀ ਹੁੰਦਾ ਲੋਕਾਂ ਨੂੰ ਨਾ ਪਤਾ ਲੱਗ ਜਾਵੇ। ਤੁਸੀਂ ਕਹਿ ਦਿਓ ਹਾਂ ਜੀ ਕਬੀਰ ਨੇ ਜਾਣ ਲਿਆ। ਹਾਂ ਜੀ, ਓਂਕਾਰ ਆਦਿ ਹੈ ਕੀ ਇਹਦਾ ਤੁਸੀਂ ਵਿਆਖਿਆ ਕਰਦੇ ਹੋ। ਜਿਹੜੀ ਜਗ੍ਹਾ ਨੂੰ ਕਬੀਰ ਕਹਿ ਲਿਆ ਪਹਿਲੇ ਦਰਸ਼ਨ ਮਗਰ ਪਾਇਓ, ਉਹਦੀ ਕੋਈ ਇੰਪੋਰਟੈਂਸ ਨਹੀਂ। ਅੰਮ੍ਰਿਤਸਰ ਦੀ ਇੰਪੋਰਟੈਂਸ ਹੈ ਕਿਉਂਕਿ ਉੱਥੇ ਕਾਹਦੀ ਹੈ, ਉੱਥੇ ਦਰਸ਼ਨ ਹੋਇਆ ਕਿਸੇ ਨੂੰ। ਉਹ ਸਭ ਤੋਂ ਪਹਿਲਾ ਦਰਸ਼ਨ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਫਿਲੋਸਫੀ ਹੈ ਉਹਦਾ ਮਗਰ ਹੋਇਆ ਹੈ। ਤੁਹਾਡਾ ਕੋਈ ਉਹਦੇ ਨਾਲ ਰਿਸ਼ਤਾ ਹੀ ਨਹੀਂ, ਪਰ ਗੁਰੂਆਂ ਦਾ ਤਾਂ ਰਿਸ਼ਤਾ ਹੈਗਾ। ਬਾਣੀ ਗੁਰੂਆਂ ਨੇ ਵਿੱਚ ਰੱਖੀ ਹੈ। ਕਬੀਰ ਦਾ ਨਾਂ ਲਿਆ ਵੀ ਇਹ ਪਹਿਲਾਂ ਭਗਤ ਹੋਏ ਨੇ ਬਾਣੀ ਗੁਰਬਾਣੀ 'ਚ। ਤੁਸੀਂ ਬੇਈਮਾਨ ਹੋ ਗਏ ਕਿਉਂ? ਕਾਸ਼ੀ ਵਾਲਿਆਂ ਨੇ ਕਰਤੇ ਨਾ। ਕਾਸ਼ੀ ਵਾਲੇ ਤੁਹਾਡੇ ਹੀ ਨੇ। ਕਾਸ਼ੀ ਵਾਲੇ ਪੜ੍ਹ ਕੇ ਗੁਰਦਾਸ ਕਾਸ਼ੀ ਪੜ੍ਹ ਕੇ ਆਇਆ। ਕਾਸ਼ੀ ਦੇ ਪੰਡਤ ਜਿਹੜੇ ਅਨਰ ਬਣੇ ਨੇ ਸਾਰੇ ਕਾਸ਼ੀ ਵਾਲੇ ਹੀ ਨੇ। 5 ਸਿੰਘ ਭੇਜੇ 10 ਇਹ ਤੁਸੀਂ ਜੋੜ ਲਿਆ ਕਾਸ਼ੀ। ਉਹ ਨਿਰਮਲੇ ਹੋ ਗਏ ਕੋਲੋਂ ਜੋੜ ਲਿਆ। ਮੈਂ ਕਿੱਥੇ ਪੜ੍ਹ ਕੇ ਆਇਆ ਮੇਰੇ ਨਾਲ ਗੱਲ ਕਰੋ। ਮੈਂ ਕਿੱਥੇ ਪੜ੍ਹ ਕੇ ਆਇਆ ਮੇਰੇ ਨਾਲ ਗੱਲ ਕਰੋ। ਕਾਸ਼ੀ ਵਾਲੇ ਸਾਰੇ ਹੀ ਤੁਹਾਡੇ ਕੋਲ ਹੈ ਕੀ ਉਹ ਦਿਖਾਓ। ਸਾਰੇ ਧਰਮ ਨੇ, ਦੁਨੀਆ ਮਹਿੰਗੀ ਹੈ। ਕਾਸ਼ੀ ਵਾਲਿਆਂ ਕੋਲ ਕੀ ਹੈ? ਕਾਸ਼ੀ ਵਾਲਿਆਂ ਦਾ ਕਹਿ ਰਿਹਾ ਕਬੀਰ ਸਗਲ ਜਨਮ ਸ਼ੇਪੁਰੀ ਗਵਾਇਓ। ਮੇਰਾ ਜਨਮ ਗਵਾਤਾ ਇਹਨਾਂ ਨੇ ਕਾਸ਼ੀ ਵਾਲਿਆਂ ਨੇ। ਬਨਾਰਸ ਕੇ ਠੱਗ ਕਹਿ ਰਿਹਾ ਹੈ। ਉਹ ਤੁਸੀਂ ਕਹਿੰਦੇ ਹੋ ਕਾਸ਼ੀ ਉੱਥੇ ਪੜ੍ਹ ਕੇ ਆਇਆ ਤਾਂ ਠੱਗ ਹੀ ਪੜ੍ਹ ਕੇ ਆਇਆ। ਫਿਰ ਜੇ ਪੜ੍ਹ ਕੇ ਵੀ ਆਇਆ ਠੱਗ ਬਣ ਕੇ ਆਇਆ ਉਹ ਰਾਤ। ਫਿਰ ਉੱਥੋਂ ਠੱਗੀਓ ਮਾਰੀ ਹੈ। ਹੋਰ ਕੀ ਕੀਤਾ? 12 ਲਿਖ ਕੇ ਠੱਗੀ ਨਹੀਂ ਹੈ। ਉਹ 12 ਲਿਖ ਕੇ ਠੱਗੀ ਮਾਰੀ ਹੈ ਸਿੱਖਾਂ ਨਾਲ। 12 ਦਾ ਪ੍ਰਚਾਰ ਠੱਗ ਪ੍ਰਚਾਰ ਹੈ ਸਾਰਾ। ਨਹੀਂ ਤਾਂ ਬਹਿ ਜਾਓ, ਆਜੋ ਦੇਖੋ, ਡਿਸਕਸ ਕਰ ਲਓ, ਵਿਚਾਰ ਕਰਕੇ ਦੇਖੋ ਬੈਠ ਕੇ। ਸਵਾਦ ਹੈ ਮੈਦਾਨ 'ਚ ਸਾਰੇ ਧਰਮ ਇਕੱਠੇ ਕਰ ਲੈਂਦੇ ਹਾਂ। ਬੜੇ ਬੜੇ ਵਕੀਲ ਇਕੱਠੇ ਕਰ ਲਓ, ਬੜੇ ਬੜੇ ਇਮਾਨਦਾਰ ਇਕੱਠੇ ਕਰੋ, ਕਰੀਮ ਇਕੱਠੀ ਕਰੋ ਸਿੱਖਾਂ ਦੀ। ਫਿਰ ਤੁਹਾਨੂੰ ਦੱਸਦਾ ਮੈਂ ਕੀ ਹੈ ਤੁਹਾਡੇ ਪੱਲੇ। ਠੱਗੀਆਂ ਮਾਰੀਆਂ ਨੇ ਹੁਣ ਤਾਈਂ ਤੁਸੀਂ। ਠੱਗੀਆਂ ਮਾਰ ਕੇ ਕੋਠੀਆਂ ਬਣਾਈਆਂ ਨੇ, ਠੱਗੀਆਂ ਮਾਰ ਕੇ ਗੋਲਕਾਂ ਲੁੱਟੀਆਂ ਨੇ। ਠੱਗੀ ਮਾਰਨ ਨੂੰ ਗੁਰਦੁਆਰੇ ਬਣਾਏ ਸੀ। ਠੱਗੀਆਂ ਮਾਰਨ ਨੂੰ ਬਣਾਏ ਤੇ ਠੱਗੀਆਂ ਮਾਰਦੇ ਨਹੀਂ ਹੁਣ। ਇਹ ਸਾਰੇ ਠੱਗ ਨੇ ਕਿਉਂਕਿ ਬਨਾਰਸ ਵਾਲਿਆਂ ਨਾਲ ਥੋੜ੍ਹੀ ਸਾਂਝ ਹੈ ਤਾਂ ਠੱਗੀਆਂ ਮਾਰ। ਜੇ ਬਨਾਰਸ ਵਾਲਿਆਂ ਨਾਲ ਸਾਂਝ ਨਾ ਹੁੰਦੀ ਤਾਂ ਸਿੱਖੀ ਦਾ ਹਾਲ ਨਹੀਂ ਸੀ ਹੁੰਦਾ। ਇੰਨੇ ਠੱਗ ਨਹੀਂ ਸੀ ਵੜ ਸਕਦੇ ਸਿੱਖੀ 'ਚ। ਗੁਰੂ ਘਰ 'ਚ ਇੰਨੇ ਠੱਗ ਬਣਨ ਦਾ ਮਤਲਬ ਕੀ? ਕਾਸ਼ੀ ਵਾਲਿਆਂ ਨੇ ਪਾੜ ਲਾ ਲਿਆ ਸ੍ਰੀ ਚੰਦ ਦੇ ਥਰੂ। ਸ੍ਰੀ ਚੰਦ ਦੇ ਥਰੂ ਪਾੜ ਲਾਇਆ। ਸ੍ਰੀ ਚੰਦ ਦੇ ਰਸਤੇ ਬੜੇ ਨੇ ਸਾਰੇ ਆ ਕੇ। ਸ੍ਰੀ ਚੰਦ ਨੂੰ ਠੱਗਾਂ ਨੇ ਆਪਣਾ ਨਾਲ ਲਾ ਲਿਆ। ਇੱਧਰ ਦੀ ਵਾੜ ਤੇ ਸਾਰੀ ਲੈ ਕੇ ਜੱਟਾਂ ਵਾਲੇ। ਹੁਣ ਇਹਨਾਂ ਨੇ ਇੱਕ ਕਾਸ਼ੀ ਦਾ ਜਿਹੜਾ ਹੈ ਵਿਚਾਰਧਾਰਾ, ਹਿੰਦੂ ਮਤ ਦੀ ਵਿਚਾਰਧਾਰਾ ਜਿਹੜੀ ਹੈ ਇਹ ਵੇਦ ਦੇ ਖਿਲਾਫ ਹੈ। ਵੇਦ ਤੋਂ ਖਿਲਾਫ ਹੈ। ਤੁਲਸੀਦਾਸ ਦੀ ਰਮਾਇਣ ਨੂੰ ਮਾਨਤਾ ਇੱਥੇ ਮਿਲੀ ਹੈ ਜਿਹੜੀ ਵਾਲਮੀਕ ਤੇ ਉਲਟ ਹੈ। ਵਾਲਮੀਕੀ ਰਮਾਇਣ ਦੇ ਇਹਨਾਂ ਨੇ ਮੋਹਰ ਲਾਈ ਹੈ ਵੀ ਉਹ ਠੀਕ ਹੈ। ਵਾਲਮੀਕ ਵਾਲੀ ਕਿਉਂ ਰੱਦ ਕੀਤੀ? ਉਹ ਕਾਸ਼ੀ ਮਤ ਨਾਲ ਤੁਹਾਡੇ ਵਾਲੀ ਮਤ ਨਾਲ ਫਿੱਟ ਨਹੀਂ ਆਉਂਦੀ। ਉਹ ਅਸਲੀ ਰਾਮ ਦੀ ਗੱਲ ਕਰਦੀ ਹੈ। ਤੁਸੀਂ ਨਕਲੀ ਰਾਮ ਦੀ ਗੱਲ ਕਰਨੀ ਸੀ। ਤੁਸੀਂ ਡੁਪਲੀਕੇਟ ਰਾਮ ਬਣਾਉਣਾ ਸੀ, ਉਹਨੇ ਬਣਾ ਦਿੱਤਾ। ਕੁਛ ਕਹਿ ਵੀ ਦਿੱਤਾ ਵੀ ਮੈਂ ਕਿਸੇ ਹੋਰ ਰਾਮ ਦੀ ਗੱਲ ਕੀਤੀ, ਇਹ ਵੀ ਕਹਿ ਦਿੱਤਾ।
गल भी कर गया, ये भी कहता ये सब ठगियां सियां पबलिकां मारियां, भारत नूं विश्व गुरु तो खिच के थले लियांदा और भारत गुलाम होया इन्हां करतूतां नाल जिहड़ियां तुसीं परमेश्वर तो खिलाफ होए, ਉਹਦੇ ਪਲਾਨ ਤੋਂ ਖਿਲਾਫ ਕੰਮ ਕੀਤਾ ਧਰਮ ਦੇ ਨਾਂ 'ਤੇ, ਉਹਦੀ ਸਜ਼ਾ ਇਹ ਹੋਈ ਤੁਹਾਨੂੰ ਗੁਲਾਮ ਕੀਤਾ। ਪਰਮੇਸ਼ਰ ਦੇ ਹੁਕਮ ਨਾਲ ਉਹ ਧਰਮ ਦੀਆਂ ਮੂਰਤੀਆਂ ਤੁੜਵਾਈਆਂ ਗਈਆਂ। ਤੁਸੀਂ ਉਹਦਾ ਗੁੱਸਾ ਕਰਦੇ ਹੋ। ਪਰਮੇਸ਼ਰ 'ਤੇ ਗੁੱਸਾ ਕਰੋ ਜਿਹਦੇ ਹੁਕਮ ਦੇ ਬਿਨਾਂ ਪੱਤਾ ਵੀ ਨਹੀਂ ਝੁਲਦਾ। क्यों तड़वाइया? तोड़ियां नहीं हैं, तोड़ नहीं सकता कोई। वो तो वो ताकत दिंदा तां तोड़दा। समा हो तो बलवान, नाले कहने हो, नाले कहने समा हो तो बलवान। आदमी में बल कछ नहीं, समय हो तो बलवान। भीलन लूटिन गोकला वही अर्जन वही बाण। समा बलवान हुंदा ना। समा बलवान कौन? उन्हां दा समा बलवान सी मुसलमानां दा। थोड़ा समा बलवान क्यों ना रहा, या साडा क्यों ना रहा? मैं थोड़ा नहीं साडा कहना, मैं भी तो विच ही हाँ। अपना क्यों ना रहा समा बलवान? आत्म चिंतन करन दी लोड़ है इत्थे। दुनिया तो हुण भी मूंह वल देखदी है भी इत्थों कुछ आऊगा। देखती रही है, मैनू पता सी। दे भी आंदा, मन भी गए। हुण जे थोड़े वालियां गल्लां मन्नीए असीं, हिंदुत्व की गल मन्नीए, फिर तो हो गया भारत विश्व गुरु। फिर विश्व गुरु हो, फिर विश्व का दुश्मन होगा। विश्व नाल दुश्मनी पैंदी है सारे नाल। फिर असीं विश्व के दुश्मन हो जाएंगे। विश्व साडा यानी विश्व नूं दुश्मन बना लांगे। ऐ कहो ये गल्लां करके विश्व नूं दुश्मन बनाए बिना और कुछ भी नहीं खट्टण नूं। हाँ या मैनू मेरी कुर्सी दी है भी मेरी कुर्सी मिल जू, खदमा नूं खांदा मैं की लैणा। या फिर तुहाडी ये है मती होई भी अपनी बीजेपी जिवे, खदमा नूं खावे, दुश्मनी पवे ना पवे। पर ये धार्मिक दुश्मनियां पईयां होईयां छेती हटदियां नहीं हुंदियां। ये पत्थर ते लकीर पै जाती है। ये हवा की लकीर नहीं है, आकाश की लकीर, ये पत्थर की लकीर है। ये गल्लां करनियां धर्मां दे खिलाफ, कौमां दे खिलाफ। अंदर लकीर पै जाती है, मन दे विच मन पड़ जाते ने। जोड़ने बहुत औखे ने फिर पाटे मन। ये सियाणे बंदे करते होंदे ने। धार्मिक बंदे का काम है। धार्मिक बंदे तो जोड़ते होंदे ने सारिਆਂ ਨੂੰ। अमन मुसलमान इस्लाम की है अमन। जे इस्लाम वाले भी ये काम करन, जी जो लड़ाई एक पैदा होवे, फ्रिक्शन पैदा होवे, तो वो इस्लाम के खिलाफ ने हो। फिर धर्म का जा कहना शांति, मेरा नाम शांति है। जो शांति भंग करे इस्लाम नूं भंग कर रहे। फिर इस्लाम के खिलाफ वही है। फिर होर कौन है? इस्लाम चाहता सारी दुनिया शांति रहे। इस करके इस्लाम नूं जे मन लीए, इस्लाम के सही अर्थ कढ़ के जे मन लीए, शांति हो जाऊगी, हो सकती है, कोई झूठी गल नहीं है। पर करे कौन? स्वार्थी होण नहीं देंदे। रुकावट की है? रुकावट है साडी स्वार्थ। साडा चौधर मेरे को रहे, मैं मेरी ये नहीं होण दिंदी। ये लीडरां चों जानी नहीं, ये संतां चों जांदी नहीं, ते धर्म नूं मनदे नहीं, एकता हुंदी नहीं। ਜਿਹੜੇ ਲੀਡਰ ਇਹ ਕਹਿੰਦੇ ਨੇ, ਜਿਹੜੇ ਸੰਤ ਪ੍ਰਚਾਰ ਕਰਦੇ ਨੇ ਧਰਮ ਦਾ, ਜਾਂ ਉਹਨਾਂ ਜੋ ਮੈਂ ਮੇਰੀ ਨਹੀਂ ਜਾਂਦੀ, ਹੰਕਾਰ ਨਹੀਂ ਜਾਂਦਾ, ਪਬਲਿਕ ਕੋ ਕਿਵੇਂ ਚਲਾ ਜਾਊਗਾ?
ਪਬਲਿਕ ਚੁੱਕ ਮੈਂ ਚਲਿਆ ਜਾਂਦਾ। ਆਹ ਹਾਲਤ ਹਿੰਦੁਸਤਾਨ ਦੀ ਹੁਣ ਵੀ ਹੈ, ਕਬੀਰ ਵੇਲੇ ਵੀ ਸੀ। ਤਾਂ ਕਬੀਰ ਕਹਿੰਦਾ ਕਿਉਂ ਲੀਜੈ ਗੜ ਬੰਕਾ ਭਾਈ, ਦੱਸਣ ਕਿਵੇਂ ਲਵਾਂ, ਦੱਸਣ ਵਾਲਾ ਕੋਈ ਵੀ ਹੈ ਨਹੀਂ। ਬਹੁਤ ਸੰਤ ਨੇ, ਬਹੁਤ ਫਿਰਕੇ ਨੇ, ਬਹੁਤ ਧਰਮ ਨੇ, ਬਹੁਤ ਮੰਦਰ ਨੇ, ਬਹੁਤ ਚੜਾਵੇ ਨੇ, ਪਰ ਕਿਉਂ ਨਹੀਂ ਜੇ ਗੜ ਬੰਕਾ ਭਾਈ ਕਹਿ ਰਿਹਾ ਮੈਨੂੰ ਕੋਈ ਦੱਸੋ। ਰਵਿਦਾਸ ਨੇ ਵੀ ਕਿਹਾ ਮੁਝੇ ਬਈ ਮੁਕਤੀ ਕਿਵੇਂ ਮਿਲੂਗਾ, ਮੈਨੂੰ ਸਮਝਾਓ। ਕੋਈ ਸਮਝਾਉਣ ਵਾਲਾ ਹੈ ਨਹੀਂ। ਹੁਣ ਸਮਝਾ ਦਿਓ। ਚਲੋ ਕਬੀਰ ਨੇ ਤਾਂ ਉਦੋਂ ਕਹਿ ਦਿੱਤਾ, ਹੁਣ ਸਮਝਾ ਦਿਓ। ਹੁਣ ਸਮਝਾ ਦਿਓ ਜੇ ਤੁਹਾਡੇ ਕੋਲ ਹੈ ਸਮਝਾਉਣ ਨੂੰ ਕੁਝ, ਸਾਨੂੰ ਸਮਝਾ ਦਿਓ। ਜੇ ਤੁਸੀਂ ਮੰਨਦੇ ਹੋ ਵੀ ਚੱਲ ਕਬੀਰ ਨੇ ਗਲਤ ਕਿਹਾ, ਹੁਣ ਸਮਝਾ ਦਿਓ ਕੋਈ ਨਾ। ਹੁਣ ਸਮਝਾਉਣ ਵਾਲਾ ਕੋਈ, ਜਿਹੜੇ ਸਮਝਾਉਣ ਵਾਲੇ ਆਏ ਕਬੀਰ ਤੋਂ ਬਾਅਦ ਉਹਨਾਂ ਦਾ ਤੁਸੀਂ ਵਿਰੋਧ ਕੀਤਾ। ਹਕੂਮਤਾਂ ਨੇ ਵੀ, ਧਰਮਾਂ ਨੇ ਵੀ, ਸੋ ਕਾਲਡ ਧਰਮਾਂ ਨੇ ਗੁਰੂ ਨਾਨਕ ਦਾ ਵਿਰੋਧ ਨਹੀਂ ਕੀਤਾ। ਗੁਰੂ ਨਾਨਕ ਤੋਂ ਸਿੱਧ ਹਾਰੇ ਨਹੀਂ, ਸਿੱਧ ਹਾਰੇ ਨਹੀਂ। ਸਿੱਧ ਖੋਜ ਪੜ੍ਹ ਲਓ, ਨਹੀਂ ਮੈਂ ਸੁਣਾ ਦਿੰਦਾ। ਫਿਰ ਉਹਦੇ ਮੁੰਡੇ ਨੂੰ ਤੁਸੀਂ ਜੋਗੀ ਬਣਾਉਂਦੇ ਹੋ। ਉਹ ਤੁਸੀਂ ਬਣਨਾ ਸੀ ਗੁਰੂ ਨਾਨਕ ਦੇ ਸਿੱਖ, ਲੱਤਾਂ ਖਿੱਚ ਕੇ ਉਹਦਾ ਮੁੰਡਾ ਥੱਲੇ ਲਾ ਲਿਆ। ਕਾਹਦੇ ਵਾਸਤੇ ਲਾਇਆ ਇਹ ਦੱਸੋ। ਬਈ ਗਾਹਾਂ ਨੂੰ ਇਹਦੇ ਬਾਅਦ ਵਾਰਸ ਬਣੂਗਾ, ਇਹਦੇ ਵਾਲੀ ਮਾਤੇ ਨਾਨਕ ਵਾਲੀ ਗਾਹਾਂ ਨਹੀਂ ਫੈਲਣ ਦੇਣੀ। ਉਹ ਹੋਇਆ ਵੀ ਹੋਇਆ ਨਹੀਂ। ਅੰਮ੍ਰਿਤਸਰ ਉਹੀ ਬ੍ਰਹਮ ਬੂਟਾ, ਸਿੱਖ ਸਾਰੇ ਉਹੀ ਨੇ। ਪ੍ਰਚਾਰ ਕਾਸ਼ੀ ਵਾਲਿਆਂ ਨੇ ਕੀਤਾ, ਸਿੱਖੀ ਖਤਮ ਕਰਤੀ। ਇਹ ਕੁਛ ਕਰਦੇ ਆਏ ਨੇ ਇਹ ਲੋਕ, ਔਰ ਕਰ ਰਹੇ ਨੇ। ਮੰਨ ਗਏ ਵੀ ਅੱਜ ਤੱਕ ਜੋ ਪ੍ਰਚਾਰ ਹੋਇਆ ਸਾਡਾ ਗਲਤ ਹੋਇਆ, ਅੰਮ੍ਰਿਤਸਰ ਤੇ ਮੰਨ ਲਿਆ ਇਹਨਾਂ ਨੇ। ਤੇ ਫਿਰ ਹੁਣ ਬਹਿ ਜਾਓ, ਹੁਣ ਆਪਾਂ ਕਰ ਲਈਏ ਸਿੱਧਾ। ਹੁਣ ਕੀ ਦਿੱਕਤ ਹੈ? ਇਹ ਕਰਨਾ ਚਾਹੁੰਦੇ ਨਹੀਂ, ਇਹ ਕਰਨ ਦੇਣ ਦੇ ਵਿੱਚ ਦੇਣਾ ਨਹੀਂ। ਸਿੱਧਾ ਕਹੋ ਵੀ ਅਸੀਂ ਵਿਰੋਧ ਖੜੇ ਹਾਂ, ਮੈਦਾਨ ਚ ਆਓ ਖੁੱਲ੍ਹ ਕੇ, ਪਤਾ ਲੱਗੇ ਲੋਕਾਂ ਨੂੰ ਵੀ। ਸਾਨੂੰ ਕਬੂਲ ਹੈ ਚੈਲੰਜ ਜਿਹੜਾ ਤੁਹਾਡਾ ਹੋਵੇ, ਜੋ ਤੁਹਾਡਾ ਇੱਛਾ ਹੋਵੇ ਸਾਨੂੰ ਕਬੂਲ ਹੈ। ਸਾਨੂੰ ਕੋਈ ਲੋੜ ਨਹੀਂ ਹੈ ਤੁਹਾਡੀ, ਬਿਲਕੁਲ ਕੋਈ ਪੈਸੇ ਨਹੀਂ, ਕੋਈ ਲੋੜ ਨਹੀਂ। ਆ ਜਾਓ ਮੈਦਾਨ ਚ ਆਓ, ਕੋਈ ਅਸੀਂ ਤਾਂ ਵਿਰੋਧ ਚ ਕਰੋ, ਵਿਰੋਧ ਖੁੱਲ੍ਹ ਕੇ।